ਤਰਾ ਸੂਈ ਹੈ, ਚਿਹਰੇ ਦੀ ਖੂਬਸੂਰਤੀ ਦੋਸਤਾਂ ਨੂੰ ਵੇਖਣੀ ਹੈ ਮਾਸ਼ਾਅੱਲਾ ਜੀ। ਨਜ਼ਾਰਾ ਕਰਨਾ ਬਾਈ, ਲਿਬਾਸ ਜ਼ਰਾ ਲੰਮਾ ਰੱਖ ਕੇ ਚੱਕਰ ਤੌਰ 'ਤੇ ਨਜ਼ਰ ਆ ਰਹੀ ਹੈ, ਲਿਬਾਸ ਜ਼ਰਾ ਅਗਲੀ ਸਾਈਡ ਤੁਸੀਂ ਦੋਸਤਾਂ ਨੇ ਫੋਕਸ ਕਰਨਾ ਜੀ। ਸੋਹਣੇ ਮੁੱਠੀ ਪਾਵਰਫੁੱਲ ਥਣ ਲੱਗੀ ਜੀ। ਭਾਈ ਅਸਦ ਅਸਲਾਮ ਵਾਲੇਕੁਮ। ਵਾਲੇਕੁਮ ਸਲਾਮ ਭਾਈ, ਤੇ ਕੀ ਹਾਲ? ਠੀਕ ਹੋ ਜੀ? ਅੱਲਾਹ ਪਾਕ ਦਾ ਸ਼ੁਕਰ ਹੈ। ਅਸਦ ਭਾਈ ਤੁਸੀਂ ਸੁਣਾਓ, ਠੀਕ ਠਾਕ ਹੋ? ਹਾਂਜੀ ਠੀਕ ਠਾਕ, ਅੱਲਾਹ ਪਾਕ ਦਾ ਬਰਕਤ। ਮਾਸ਼ਾਅੱਲਾ ਜਨਾਬ ਜੀ, ਆਲਰੇਡੀ ਕਾਫੀ ਵੀਡੀਓਜ਼ ਅਪਲੋਡ ਕੀਤੀਆਂ ਨੇ, ਦੋਸਤਾਂ ਨੂੰ ਵੀ ਕਾਫੀ ਪਸੰਦ ਕੀਤੀਆਂ ਨੇ ਮਾਸ਼ਾਅੱਲਾ। ਫਰਾਜ਼ ਸਾਹਿਬ ਦੀ ਕੁਝ ਮਸਰੂਫੀਅਤ ਹੀ, ਉਹ ਨਹੀਂ ਆ ਜਾ ਸਕੇ, ਉਹਦੀ ਵਜ੍ਹਾ ਤੋਂ ਫਿਰ ਮੈਂ ਵੀਡੀਓ ਬਣਾਉਣਾ ਆ। ਤੇ ਦੋਸਤਾਂ ਨੂੰ ਇੱਕ ਦਫਾ ਫੇਰ ਆਪਣਾ ਤੇ ਆਪਣੇ ਇਸ ਡੇਰੇ ਦਾ ਵੀ ਤਾਰਫ ਕਰਵਾ ਦਿਓ। ਤਹਿਸੀਲ ਡਿਸਕਾ, ਜ਼ਿਲ੍ਹਾ ਸਿਆਲਕੋਟ, ਪਿੰਡ ਪਿਓਚੱਕ, ਕੋਤਰਾ ਸਾਈਡ ਵੱਲੋਂ 8-9 ਕਿਲੋਮੀਟਰ, ਬੜਿਆਣਾ ਸਾਈਡ ਵੱਲੋਂ ਵੀ 8-9 ਕਿਲੋਮੀਟਰ। ਮਾਸ਼ਾਅੱਲਾ ਜੀ, ਅੱਜ ਦੀ ਇਸ ਵੀਡੀਓ 'ਚ 6 ਟੋਟਲ ਗਾਵਾਂ ਨੇ ਮਾਸ਼ਾਅੱਲਾ। ਹਾਂਜੀ ਠੀਕ ਹੈ, ਤੇ ਕਰਵਾਈਏ ਸ਼ੌਕ ਦੋਸਤਾਂ ਨੂੰ? ਕਰਵਾ ਸ਼ੌਕ ਭਾਈ, ਆਓ ਲੈ ਇਹ ਨੰਬਰ ਇੱਕ ਤੇ ਚੈੱਕ ਕਰਵਾ ਲਈਏ। ਨਹੀਂ ਉਹ ਦਰ ਭਾਈ ਉਹ ਲੈ ਕੇ ਆਓ ਨੰਬਰ ਇੱਕ, ਇਹ ਚੈੱਕ ਕਰੋ ਮਾਸ਼ਾਅੱਲਾ ਜੀ, ਵੈਡ ਨੰਬਰ 1 ਆ ਗਈ ਹੈ। ਹਾਈਟ ਦੋਸਤਾਂ ਨੇ ਵੇਖਣੀ ਹੈ ਮਾਸ਼ਾਅੱਲਾ ਜੀ। ਠੀਕ ਭਾਈ, ਖੋਲੋ ਚੈੱਕ ਲਵਾ ਜ਼ਰਾ ਲੰਮਾ, ਲਿਬਾਸ ਵੀ ਦੋਸਤਾਂ ਨੂੰ ਚੈੱਕ ਕਰਵਾ ਦਿੰਦੇ ਮਾਸ਼ਾਅੱਲਾ ਜੀ। ਭਾਈ ਲਵਾ ਚੈੱਕ ਜੀ। ਭਾਈ ਅਸਰ ਦੇ ਕੀ ਤਫਸੀਲ ਵੈਡ ਨੰਬਰ 1 ਦੀ? ਭਾਈ ਤੇ ਇਹ ਦੂਸਰਾ ਸੁਆ ਸੂਈ ਹੈ, ਕਹਿਣ ਤਾਂ ਪਹਿਲੀ ਵੀ ਚਾਰ ਤਰ੍ਹਾਂ ਨਿਕਾਲ ਲਓ। ਠੀਕ ਹੈ, ਦੂਸਰਾ ਸੁਬਹ ਸੂਈ ਹੈ, ਦੁੱਧ 14 ਕਿਲੋ, 12 ਕਿਲੋ ਦੁੱਧ ਦੀ ਗਰੰਟੀ ਭਾਈ, ਲੰਮੀ ਕਰਕੇ ਖਿਲਾਰ ਦੋ ਜ਼ਰਾ। ਰਵੇਲ ਦੋਸਤਾਂ ਨੇ ਚੈੱਕ ਕਰ ਲੈਣੀ ਹੈ ਵੀ ਮਾਸ਼ਾਅੱਲਾ ਮੋਨੀ ਹੈ ਜੀ। ਚਿਹਰਾ ਦੋਸਤਾਂ ਨੇ ਚੈੱਕ ਕਰਵਾ ਦੇਣਾ ਭਾਈ, ਇਹਦਾ ਚਿਹਰਾ ਥੋੜ੍ਹਾ ਜ਼ਰਾ ਚੁੱਕੋ। ਚਿਹਰੇ ਦੀ ਖੂਬਸੂਰਤੀ ਦੋਸਤਾਂ ਨੇ ਵੇਖ ਲੈਣੀ ਮਾਸ਼ਾਅੱਲਾ ਜੀ, ਛੋਟੇ ਛੋਟੇ ਕੰਨ ਨੇ, ਹੈ ਵੀ ਮੋਨੀ ਹੈ। ਥਾਨ ਦੋਸਤਾਂ ਨੇ ਇੱਕ ਦਫਾ ਫਿਰ ਚੈੱਕ ਕਰਵਾ ਦੇਣਾ ਮਾਸ਼ਾਅੱਲਾ ਜੀ, ਇਹ ਚੈੱਕ ਕਰੋ ਭਾਈ। ਇਸ ਦੂਸਰਾ ਸੁਬਹ ਸੂਈ ਹੈ? ਹਾਂਜੀ ਦੂਸਰਾ ਸੁਬਹ ਸੂਈ। ਦਿਨ ਕਿੰਨੇ ਕੁ ਹੋ ਗਏ ਨੇ? ਦਿਨ ਹੋ ਗਏ ਤਕਰੀਬਨ 15। 15 ਦਿਨ ਹੋ ਗਏ ਦੂਸਰਾ ਸੁਬਹ ਸੂਈ ਹੈ। ਨਸਲ ਕੀ ਹੈ? ਜਰਸੀ ਫਰੀਜ਼ੀਅਨ ਭਾਈ, ਉਹ ਤੁਹਾਨੂੰ ਢੋਲ ਕੇ ਤੁਹਾਨੂੰ ਲਾਇਆ ਜਰਸੀ ਅਤੇ ਫਰੀਜ਼ੀਅਨ ਮਾਸ਼ਾਅੱਲਾ ਜੀ। ਅੰਗੂਠਾ ਵੀ ਦੋਸਤਾਂ ਨੇ ਵੇਖ ਲਿਆ ਮੈਂ। ਲਿਬਾਸ ਦੋਸਤਾਂ ਨੇ ਇੱਕ ਦਫਾ ਫਿਰ ਚੈੱਕ ਕਰਵਾ ਦਿੰਦੇ ਮਾਸ਼ਾਅੱਲਾ ਜੀ, ਰਵੇਲ ਚੰਗੀ ਹੈ, ਹਾਈਟ ਚੰਗੀ ਹੈ ਮਾਸ਼ਾਅੱਲਾ ਜੀ। ਦੂਸਰਾ ਸੁਬਹ ਸੂਈ ਹੈ, 12 ਕਿਲੋ ਦੁੱਧ ਦੀ ਗਰੰਟੀ ਜਾ ਗਈ ਹੈ ਪਿੱਛੇ। ਅੱਛਾ ਬੱਚਾ ਭਾਈ, ਆ ਬੱਚਾ ਚੈੱਕ ਕਰਵਾ ਦਿਓ, ਬੱਚਾ ਵੀ ਦੋਸਤਾਂ ਨੂੰ ਵੇਖ ਲੈਣਾ ਮਾਸ਼ਾਅੱਲਾ ਜੀ। ਭਾਈ ਅਸਦ ਨੰਬਰ 1 ਵਾਲੀ ਦਾ ਰੇਟ ਲਾ ਦਿਓ ਜੀ, ਸੋਹਣਾ ਜਿਹਾ ਭਾਈ। ਤੇ ਭਾਈ ਦੇ ਕਹਿੰਦੇ 4-4 ਲੱਖ ਰੇਟ ਮੰਗਦੇ ਨੇ, ਪਰ 2,95,000। 2,95,000 ਜ਼ਿੰਦਾਬਾਦ ਮਾਸ਼ਾਅੱਲਾ ਜੀ। ਵੈਰ ਨੰਬਰ 1 ਸੀ, ਕੀਮਤ ਡਿਮਾਂਡ 2,95,000। ਅੱਗੇ ਭਾਈ ਲੈ ਗਿਆ ਨੰਬਰ 2 ਵਾਲੀ, ਵੈਰ ਨੰਬਰ 2 ਆ ਗਈ ਮਾਸ਼ਾਅੱਲਾ ਜੀ। ਪ੍ਰਿੰਟ ਦੀ ਸ਼ਾਈਨਿੰਗ ਦੋਸਤਾਂ ਨੇ ਵੇਖ ਲੈਣੀ ਹੈ, ਖੂਬਸੂਰਤੀ ਦੋਸਤਾਂ ਨੂੰ ਚੈੱਕ ਕਰਵਾ ਦਿੰਦੇ ਭਾਈ। ਚੱਕਰ ਲਵਾ ਐਤਲ ਨੂੰ, ਰਹਿਣ ਦਿਓ ਜਾ, ਰਹਿਣ ਦਿਓ ਉੱਥੇ, ਨਹੀਂ ਦੋਸਤਾਂ ਤਾਂ ਦੱਸ ਦਿਓ ਬਾਅਦ 'ਚ ਭਾਈ। ਲਵਾ ਚੱਕਰ, ਲਿਬਾਸ ਦੋਸਤਾਂ ਨੂੰ ਵੇਖ ਲੈਣਾ ਮਾਸ਼ਾਅੱਲਾ ਜੀ ਜੀ। ਭਾਈ ਅਸਰ ਕਿਨਵਾ ਸੁਬਹ ਸੂਈ ਹੈ? ਭਾਈ ਲਵਾ ਲਵਾ ਖੁੱਲ੍ਹ ਕੇ ਚੱਕਰ ਲਵਾ। ਦੂਸਰਾ ਸੁਬਹ ਸੂਈ ਹੈ? ਦੂਸਰਾ ਸੁਬਹ ਸੂਈ ਹੈ। ਦਿਨ ਕਿੰਨੇ ਕੁ ਹੋ ਗਏ ਨੇ? ਦਿਨ ਹੋ ਗਏ ਤਕਰੀਬਨ 3-4। 3-4 ਦਿਨ ਹੋ ਗਏ ਨੇ ਦੂਸਰਾ ਸੁਬਹ ਸੂਈ ਹੈ, ਅਤੇ ਦੁੱਧ ਦੀ ਕੀ ਤਫਸੀਲ ਹੈ? 16 ਕਿਲੋ ਭਾਈ, ਆਪੀ ਪਰਲੀ ਸਾਈਡ ਤੋਂ ਨਾਲ ਲੰਮੀ ਕਰਕੇ ਖਿਲਾਰ ਦਿਓ। 16 ਕਿਲੋ ਦੁੱਧ ਹੈ, 14 ਕਿਲੋ ਦੀ ਗਰੰਟੀ ਹੈ ਮਾਸ਼ਾਅੱਲਾ ਜੀ। ਸੁਬਹ ਦੂਸਰਾ ਸੂਈ ਹੈ, ਚਿਹਰੇ ਦੀ ਖੂਬਸੂਰਤੀ ਦੋਸਤਾਂ ਨੇ ਵੇਖਣੀ ਹੈ ਮਾਸ਼ਾਅੱਲਾ ਜੀ। ਹੈ ਵੀ ਝੁੰਗੀ ਹੈ, ਛੋਟੇ ਛੋਟੇ ਕੰਨ ਨੇ ਮਾਸ਼ਾਅੱਲਾ ਭਾਈ। ਅਸਾਂ ਨਸਲ ਕੀ ਹੈ ਜੀ? ਆਸਟ੍ਰੇਲੀਅਨ ਫਰੀਜ਼ੀਅਨ ਜੀ। ਆਸਟ੍ਰੇਲੀਅਨ ਅਤੇ ਫਰੀਜ਼ੀਅਨ ਕਰਾਸ ਮਾਸ਼ਾਅੱਲਾ ਜੀ, ਅਤੇ ਜਿਹੜੇ ਥਣ ਲੱਗੇ ਨੇ ਉਹਨਾਂ ਦੇ ਮੁੱਲ ਕੋਈ ਨਹੀਂ ਦੋਸਤਾਂ ਨੇ, ਇਹ ਚੈੱਕ ਕਰਨਾ ਮਾਸ਼ਾਅੱਲਾ ਜੀ। ਭਾਈ ਲਵਾ ਚੱਕਰ, ਦੂਸਰਾ ਸੁਬਹ ਸੂਈ ਹੈ, 4-5 ਦਿਨ ਹੋ ਗਏ ਨੇ। ਹਾਂਜੀ 14 ਕਿਲੋ ਦੁੱਧ ਦੀ ਗਰੰਟੀ ਹੈ? 16 ਕਿਲੋ, 14 ਕਿਲੋ। ਠੀਕ ਹੈ, ਆਸਟ੍ਰੇਲੀਅਨ ਅਤੇ ਫਰੀਜ਼ੀਅਨ ਕਰਾਸ, ਇਹਦੇ ਜਾਤ ਬਾਰੇ 'ਚ ਵੀ ਦੱਸ ਦਿਓ। ਜਾ ਕੁਦਰਤੀ ਮਜ਼ਦੂਰ ਜੇ, ਅਗਲੇ ਗੋਡੇ ਨੂੰ ਉੱਠ ਸਕਦੀ ਹੈ ਵੱਛੀ ਜੇ, ਹੈ ਵੱਛੀ ਹੈ। ਅਤੇ ਜ਼ਰਾ ਚਾਹ ਭਾਈ ਚੈੱਕ ਕਰਵਾ ਦੇ, ਅਗਲੇ ਜਿਹੜੇ ਦੋਵੇਂ ਲੱਤਾਂ ਨੇ ਉਹ ਸਿੱਧੀਆਂ ਨਹੀਂ ਹੁੰਦੀਆਂ? ਨਹੀਂ, ਕੋਈ ਟ੍ਰੀਟਮੈਂਟ ਕਰੇ, ਮਿਹਨਤ ਕਰੇ, ਸ਼ਾਇਦ ਹੋਈ ਹੈ।
ਠੀਕ ਹੈ ਹਾਂਜੀ। ਵੈਰ ਨੰਬਰ 2 ਸੀ, ਦੋਸਤਾਂ ਨੂੰ ਸ਼ੋਕਰ ਆਇਆ ਜੀ ਭਾਈ, ਅਸਲ ਸੋਹਣਾ ਜਿਹਾ ਰੇਟ ਲਾਓ ਵੈਰ ਨੰਬਰ 2 ਦਾ। ਗਾਂ ਤਾਂ 4.5 ਲੱਖ ਦੀ, ਲੇਕਿਨ ਮੱਛੀ ਦੀ ਵਜ੍ਹਾ ਤੋਂ ਨਾ ਨਹੀਂ, ਰੇਟ ਜ਼ਿਆਦਾ ਲਾਉਣਾ। 3,20,000 ਰੁਪਈਆ, 3,20,000 ਦੁੱਧ 14 ਕਿਲੋ ਦੀ ਗਰੰਟੀ, ਜ਼ਿੰਦਾਬਾਦ ਮਾਸ਼ਾਅੱਲਾ। ਸ਼ਰਾਫਤ ਦੋਸਤਾਂ ਨੇ ਚੈੱਕ ਕਰ ਲੈਣੀ ਹੈ ਜੀ, ਥਣਾਂ ਦੀ ਵੰਡ ਬੜੀ ਸੋਹਣੀ ਹੈ ਅਤੇ ਹੈ ਵੀ ਮੁੱਠੀ ਪਾਵਰਫੁੱਲ ਲੱਗੇ ਨੇ ਮਾਸ਼ਾਅੱਲਾ ਜੀ। ਠੀਕ ਹੈ, ਲੈ ਗਿਆ ਭਾਈ ਵੈਰ ਨੰਬਰ 3 ਮੂੰਹ ਚੋਗੀ ਪਹਿਲਾ ਸੁਬਾਹ ਪ੍ਰਿੰਟ ਦੀ ਸ਼ਾਈਨਿੰਗ ਦੋਸਤਾਂ ਨੇ ਵੇਖ ਲੈਣੀ ਮਾਸ਼ਾਅੱਲਾ ਜੀ। ਲਿਬਾਸ ਦੋਸਤਾਂ ਨੂੰ ਚੈੱਕ ਕਰਵਾ ਦਿੰਦੇ ਹਾਂ, ਜਿਹੜੇ ਥਣ ਲੱਗੇ ਨੇ ਉਹਨਾਂ ਦੇ ਮੁੱਲ ਕੋਈ ਨਹੀਂ ਮਾਸ਼ਾਅੱਲਾ ਜੀ। ਪੁੱਠਾ ਵੀ ਦੋਸਤਾਂ ਨੂੰ ਚੈੱਕ ਕਰਵਾਉਂਦੇ ਮਾਸ਼ਾਅੱਲਾ ਜੀ। ਭਾਈ ਲਵਾਓ ਝੱਕਰ ਛੋਟਾ ਜਿਹਾ, ਫਿਰ ਪਰਤਾ ਲਿਓ। ਲਓ ਜੀ ਦੋਸਤੋ, ਮੁਕੰਮਲ ਨਜ਼ਾਰਾ ਕਰਨਾ ਮਾਸ਼ਾਅੱਲਾ ਜੀ। ਖੂਬਸੂਰਤੀ ਦੋਸਤਾਂ ਨੇ ਵੇਖਣੀ, ਭਾਈ ਲੰਮੀ ਕਰਕੇ ਖਿਲਾਰੋ ਜਾਂ ਅੱਗੇ ਖਿਲਾਰੋ। ਰਵੇਲ ਦੋਸਤਾਂ ਨੇ ਵੇਖ ਲੈਣੀ ਹੈ, ਹਾਈਟ ਵੀ ਦੋਸਤਾਂ ਦੇ ਸਾਹਮਣੇ। ਅਤੇ ਜਿਹੜੇ ਥਣ ਲੱਗੇ ਨੇ ਮਾਸ਼ਾਅੱਲਾ ਜੀ, ਉਹਨਾਂ ਦਾ ਮੁੱਲ ਕੋਈ ਨਹੀਂ, ਚੈੱਕ ਕਰੋ ਦੁਬਾਰਾ ਜੀ। ਭਾਈ ਅਸਦ ਕੀ ਨਸਲ ਹੈ? ਜਰਸੀ ਅਤੇ ਸਾਹੀਵਾਲ ਕਰਾਸ ਮਾਸ਼ਾਅੱਲਾ ਜੀ, ਡਾਢਾ ਅਤੇ ਮਜ਼ਬੂਤ ਕਰਾਸ ਹੈ। ਗਰਮੀਆਂ ਵਿੱਚ ਗਰਮੀਆਂ ਦਾ ਵੀ ਕੋਈ ਹੋਲ ਭਾਰ ਨਹੀਂ ਮਾਸ਼ਾਅੱਲਾ ਜੀ। ਭਾਈ ਇੱਕ ਚੱਕਰ ਛੋਟਾ ਲਵਾ, ਜ਼ਰਾ ਚੀਜ਼ ਚੰਗੀ ਹੈ, ਚੱਕਰ ਛੋਟਾ ਜਿਹਾ ਹੋਰ ਲਵਾ। ਲਿਬਾਸ ਦੋਸਤਾਂ ਨੇ ਇੱਕ ਦਫ਼ਾ ਫਿਰ ਵੇਖ ਲੈਣਾ, ਪਹਿਲਾਂ ਦੇ ਮੂੰਹ 'ਚ ਚਾੜ ਲੈਂਦੇ। ਦੁੱਧ ਕਿੰਨਾ ਹੈ ਭਾਈ? ਅਸਰ ਭਾਈ ਤੇਲ ਦੁੱਧ 14 ਕਿਲੋ, 12 ਕਿਲੋ ਦੀ ਗਰੰਟੀ ਦੇ ਟੋਟਲ ਹੀ ਦੱਸ ਦਿਓ ਨਾ ਵੀ ਦੁੱਧ ਜਾ ਸਮੇਤ 14 ਕਿਲੋ ਵੇ 12 ਕਿਲੋ ਦੀ ਗਰੰਟੀ। ਭਾਈ ਲਿਆਓ ਵਾਪਸ ਭਾਈ ਜਾਣ, ਅਜਾਦ ਥੱਲੇ ਖਿਲਾਰ ਕੇ ਚੈੱਕ ਕਰਵਾ ਦਿਓ ਦੋਸਤਾਂ ਜੀ। ਪਿੱਛੇ ਤਾਂ ਬੱਚਾ ਮਾਸ਼ਾਅੱਲਾ ਜੀ, ਬੱਚਾ ਵੀ ਦੋਸਤਾਂ ਨੂੰ ਵੇਖ ਲੈਣਾ। ਦਿਨ ਕਿੰਨੇ ਹੋ ਗਏ ਸੂਏ? 7 ਤੋਂ 8 ਦਿਨ ਹੋ ਗਏ ਨੇ ਮਾਸ਼ਾਅੱਲਾ ਜੀ। ਜਾ ਵੀ ਦੋਸਤਾਂ ਨੂੰ ਵੇਖ ਲੈਣ। ਠੀਕ ਭਾਈ ਜਾਣ, ਲੈ ਚਲੋ ਵੈਰ ਨੰਬਰ 3 ਚੈੱਕ ਕਰਵਾਉਂਦਾ ਮਾਸ਼ਾਅੱਲਾ ਜੀ। ਥਣ ਦੋਸਤਾਂ ਨੂੰ ਵੇਖ ਲੈਣੇ, ਸੋਹਣੇ ਮੁੱਠੀ ਪਾਵਰਫੁੱਲ ਮੋਟੇ ਮੱਝਾਂ ਦੇ ਥਣ ਲੱਗੇ ਨੇ ਮਾਸ਼ਾਅੱਲਾ ਜੀ। ਲਿਬਾਸ ਦੋਸਤਾਂ ਨੂੰ ਵੇਖ ਲੈਣਾ, ਪੁੱਠਾ ਵੀ ਦੋਸਤਾਂ ਨੂੰ ਚੈੱਕ ਕਰਵਾ ਦਿੰਦੇ ਹਾਂ। ਨੰਬਰ 3 ਦੇ ਚੈੱਕ ਕਰਵਾਉਂਦੇ ਹਾਂ, ਪਹਿਲਾਂ 4 ਦੰਦ ਜੀ ਭਾਈ। ਅਸਰ ਦਾ ਸੋਹਣਾ ਜਿਹਾ ਰੇਟ ਲਾਉਣਾ ਵੈਰ ਨੰਬਰ 3 ਦਾ ਭਾਈ। 3,15,000, 3,15,000, 12 ਕਿਲੋ ਦੁੱਧ ਦੀ ਗਰੰਟੀ, 12 ਕਿਲੋ ਹੈ ਜ਼ਿਆਦਾ। ਠੀਕ ਹੈ, ਕਿਲੋ ਦੱਸਿਆ ਕਿ ਕਿਸੇ ਦੇ ਘਰ ਜਾ ਕੇ ਕਿਲੋ ਦੋ ਜ਼ਿਆਦਾ। ਜ਼ਿੰਦਾਬਾਦ ਮਾਸ਼ਾਅੱਲਾ ਜੀ, 3,15,000। ਹਾਂਜੀ ਠੀਕ ਹੈ, ਨੰਬਰ 3 ਦੇ ਚੈੱਕ ਕਰਵਾਈਏ। ਥਣ ਦੋਸਤਾਂ ਨੂੰ ਫਿਰ ਇੱਕ ਦਫ਼ਾ ਵੇਖ ਲੈਣ। ਭਾਈ ਜਾਨ ਲੈ ਗਿਆ ਜੀ ਨੰਬਰ 4 ਵਾਲੇ, ਅੱਗੇ ਨੰਬਰ 4 ਤੇ ਆ ਗਈ ਮਾਸ਼ਾਅੱਲਾ ਜੀ। ਰਵੇਲ ਵਾਹ ਵਾਹੀ ਹੈ ਮਾਸ਼ਾਅੱਲਾ ਦੋਸਤਾਂ ਨੇ, ਰਵੇਲ 'ਤੇ ਫੋਕਸ ਕਰਨਾ। ਚਿਹਰਾ ਵੀ ਦੋਸਤਾਂ ਨੂੰ ਚੈੱਕ ਕਰਵਾ ਦਿੰਦੇ, ਛੋਟੇ ਛੋਟੇ ਕੰਨ ਨੇ ਮਾਸ਼ਾਅੱਲਾ ਜੀ, ਨਸਲੀ ਚੀਜ਼ ਹੈ। ਅਤੇ ਜਿਹੜਾ ਕੰਮ ਥੱਲੇ ਘਰ ਵੀ ਦੋਸਤਾਂ ਨੇ ਉਹ ਵੇਖਣਾ ਜੀ। ਇਹ ਚੈੱਕ ਕਰੋ ਮਾਸ਼ਾਅੱਲਾ ਜੀ, ਲਿਬਾਸ ਦੋਸਤਾਂ ਨੇ ਵੇਖਣਾ। ਬਾਈ ਲਵਾ ਲਵਾ ਚੱਕਰ, ਸ਼ਾਇਦ ਚੰਗੀ ਤਰ੍ਹਾਂ ਦੋਸਤਾਂ ਨੂੰ ਨਜ਼ਾਰਾ ਕਰਾਓ ਮੁਕੰਮਲ। ਠੀਕ ਭਾਈ, ਪਰਤਾਓ ਜੀ ਭਾਈ। ਅਸਦ ਕੀ ਤਫਸੀਲ ਹੈ, ਕਿੰਨਵਾਂ ਸੁਬਾਹ ਸੂਈ? ਦੂਸਰਾ ਸੁਬਾਹ ਸੂਈ। ਦਿਨ ਕਿੰਨੇ ਕੁ ਹੋ ਗਏ? 2-3 ਦਿਨ ਹੋ ਗਏ ਨੇ। ਪਿੱਛੇ ਦੇ ਵੱਛੀ ਹੈ, ਦੂਸਰਾ ਸੁਬਾਹ ਸੂਈ ਹੈ, ਜਰਸੀ ਵੱਛੀ ਹੈ ਮਾਸ਼ਾਅੱਲਾ ਜੀ। ਛੋਟੇ ਛੋਟੇ ਕੰਨ ਵੱਛੀ ਦੇ, ਕੰਨ ਵੇਖਣੇ ਨੇ, ਚਿਹਰੇ ਦੀ ਖੂਬਸੂਰਤੀ ਵੇਖਣੀ ਹੈ ਮਾਸ਼ਾਅੱਲਾ ਜੀ। ਤੇ ਗਾਂ ਦੀ ਆਪਣੀ ਨਸਲ ਕੀ ਹੈ? ਰੈੱਡ ਫਰੀਜ਼ੀਅਨ ਚੁਲਸਤਾਨੀ। ਰੈੱਡ ਫਰੀਜ਼ੀਅਨ ਤੇ ਚੁਲਸਤਾਨੀ ਦਾ ਕਰਾਸ ਹੈ ਮਾਸ਼ਾਅੱਲਾ ਜੀ। ਡਾਢਾ ਤੇ ਮਜ਼ਬੂਤ ਕਰਾਸ ਹੈ। ਥਣਾਂ ਦੀ ਵੰਡ ਦੋਸਤਾਂ ਨੇ ਵੇਖਣੀ ਹੈ, ਤੇ ਥਣਾਂ ਦਾ ਮਾਸ਼ਾਅੱਲਾ ਚੈੱਕ ਕਰਨਾ ਜੀ, ਖੂਬਸੂਰਤੀ ਵੇਖਣੀ। ਠੀਕ ਭਾਈ, ਲਵਾ ਚੁੱਕ, ਲੈ ਚਲੋ। ਦੂਸਰਾ ਸੁਬਾਹ ਸੂਈ ਹੈ ਨਾ ਭਾਈ? ਦੂਸਰਾ ਸੁਬਾਹ ਸੂਈ ਜੇ। 3-4 ਦਿਨ ਹੋ ਗਏ ਨੇ ਪਿੱਛੇ ਦੇ ਵੱਛੀ ਹੈ। ਦੁੱਧ ਦੀ ਕੀ ਤਫਸੀਲ ਹੈ? ਦੁੱਧ ਤਈਏ ਭਾਈ ਥੱਲੇ 18 ਕਿਲੋ 16 ਕਿਲੋ ਦੀ ਗਰੰਟੀ ਦੇ। 18 ਕਿਲੋ ਦੁੱਧ ਦੇ, 16 ਕਿਲੋ ਦੀ ਗਰੰਟੀ ਹੈ। ਸਭ ਤੋਂ ਜ਼ਿਆਦਾ ਦੁੱਧ ਆ ਜਿਹਦੇ ਕੋਲ ਹੀ ਮਾਸ਼ਾਅੱਲਾ ਜੀ। ਅੱਜ ਦੀ ਵੀਡੀਓ ਦਾ ਕੀਮਤੀ ਜਾਨਵਰ ਹੈ, ਖੂਬਸੂਰਤੀ ਵੀ ਦੋਸਤਾਂ ਨੇ ਵੇਖਣੀ, ਰਵੇਲ ਚੰਗੀ ਹੈ ਮਾਸ਼ਾਅੱਲਾ ਜੀ। ਜੀ ਭਾਈ ਅਸਰ ਦੇ ਵੈਰ ਨੰਬਰ 4 ਦਾ ਰੇਟ ਲਾਓ ਸੋਹਣਾ ਜਿਹਾ। ਭਾਈ ਤਈਏ ਜੋੜੇ ਦਾ ਇਕੱਠਾ ਰੇਟ ਦਿੰਦੇ ਆ, ਚਲੋ ਉਹ ਵੀ ਚੈੱਕ ਕਰਵਾ ਕੇ ਫਿਰ ਇਕੱਠੇ ਵੀ ਚੈੱਕ ਕਰਵਾਉਂਦੇ। ਲੈ ਗਿਆ ਭਾਈ ਜਾਨ ਵੈਰ ਨੰਬਰ 5, ਨਫਾਸਤ ਭਰੀ ਹੈ ਜੀ, ਹੈ ਵੀ ਝੁੰਗੀ ਹੈ ਪਹਿਲਾਂ ਨੇ। ਦੂਸਰਾ ਸੁਬਾਹ ਸੂਈ ਹੈ ਮਾਸ਼ਾਅੱਲਾ ਜੀ। ਚੰਗਾ ਲਿਬਾਸ ਕਰ ਗਈ ਦੋਸਤਾਂ ਨੇ, ਮੁਕੰਮਲ ਨਜ਼ਾਰਾ ਕਰਨਾ। ਬਾਈ ਲਵਾਓ, ਜ਼ਰਾ ਲੰਮਾ ਰੱਖ ਕੇ ਚੱਕਰ ਲਵਾਓ।
ਇਹ ਚੈੱਕ ਕਰੋ ਮਾਸ਼ਾਅੱਲਾ ਜੀ, ਵਾਜ਼ਿਆ ਤੌਰ ਤੇ ਲਿਬਾਸ ਪਿਛਲੀ ਸਾਈਡ ਤੇ ਨਜ਼ਰ ਆਣ ਡਿਆ। ਠੀਕ ਭਾਈ, ਚੱਕਰ ਲੈ ਕੇ ਬਾਬਾ ਜਿਹੜੇ ਕਹਿੰਦੇ ਨਾ ਦੁੱਧ ਵਾਲੀਆਂ ਵੇਨਾਂ ਵੇਖ ਲਓ, ਦੁੱਧ ਵਾਲੀਆਂ ਵੇਨਾਂ। ਇਹ ਚੈੱਕ ਕਰੋ ਮਾਸ਼ਾਅੱਲਾ ਜੀ, ਦੁੱਧ ਵਾਲੀਆਂ ਵੇਨਸ ਵਾਜ਼ਿਆ ਤੌਰ ਤੇ ਨਜ਼ਰ ਆ ਰਹੀਆਂ। ਲਿਬਾਸ ਜ਼ਰਾ ਅਗਲੀ ਸਾਈਡ ਤੁਸੀਂ ਦੋਸਤਾਂ ਨੇ ਫੋਕਸ ਕਰਨਾ ਜੀ। ਸੋਹਣੇ ਮੁੱਠੀ ਪਾਵਰਫੁਲ ਥਣ ਲੱਗੇ ਨੇ ਮਾਸ਼ਾਅੱਲਾ ਜੀ, ਪ੍ਰਿੰਟ ਦੀ ਸ਼ਾਈਨਿੰਗ ਨਫਾਸਤ ਭਰੀ ਹੈ ਮਾਸ਼ਾਅੱਲਾ। ਬੱਚੇ ਕੀ ਹੈ? ਬੱਚੀ ਪਿੱਛੇ ਬੱਚੀ ਹੈ, ਸੈਕਸੀ ਮੰਦੀ ਬੱਚੀ ਹੈ ਮਾਸ਼ਾਅੱਲਾ ਜੀ, ਤੇ ਕੰਨ ਬਿਲਕੁਲ ਛੋਟੇ ਛੋਟੇ ਪਿੰਕ ਨੋਜ਼ ਮਾਸ਼ਾਅੱਲਾ। ਮਾਸ਼ਾਅੱਲਾ ਜੀ, ਨਸਲੀ ਬੱਚੀ ਹੈ, ਸੈਕਸੀ ਮੰਦੀ ਭਾਈ ਹਰਾਂ ਦਾ ਲਾਣ ਹੈ ਜੀ। 50,000 ਦੀ ਬੱਚੀ ਭਾਈ ਹਰੀ ਦਾ ਲੈਂਦੇ ਥਾਨ ਦੋਸਤਾਂ ਨੇ ਇੱਕ ਦਫ਼ਾ ਫਿਰ ਵੇਖਦੇ ਨੇ। ਇਹ ਦੂਸਰਾ ਸੁਬਾਹ ਸੂਈਏ, ਦਿਨ ਕਿੰਨੇ ਕੁ ਹੋ ਗਏ ਨੇ ਬਾਈ? ਇੱਕ ਚੱਕਰ ਇੱਧਰ ਨੂੰ ਲਵਾਉਣਾ, ਅੱਡਾ ਲੱਗੀ ਕਿੰਨੇ ਕੁ ਦਿਨ ਹੋ ਗਏ ਨੇ? 10-15 ਦਿਨ ਹੋ ਗਏ ਨੇ ਸੂਇਆ। ਪਿੱਛੇ ਤੇ ਬੱਚੀ ਹੈ ਮਾਸ਼ਾਅੱਲਾ ਜੀ, ਬੱਚੀ ਦੋਸਤਾਂ ਨੇ ਚੈੱਕ ਕਰਵਾ ਦਿੱਤੀ। ਦੁੱਧ ਕਿੰਨਾ? 16 ਕਿਲੋ ਦੁੱਧ ਟੋਟਲ, ਤੇ 14 ਕਿਲੋ ਦੀ ਗਰੰਟੀ ਭਾਈ ਇਹਦੀ ਦੇਣ ਦੇ ਨੇ ਚਾਹ ਸਮੇਤ। ਠੀਕ ਭਾਈ ਜਾਨ ਬੰਦੋ, ਲਿਬਾਸ ਵੇਖਣਾ ਮਾਸ਼ਾਅੱਲਾ ਜੀ, ਲਿਬਾਸ ਦੀ ਗੁਲਾਈ ਦੋਸਤਾਂ ਨੂੰ ਵੇਖਣੀ ਭਾਈ। ਇਹ ਬੱਚੀ ਪਰਾਂ ਕਰੋ ਜਰਾ, ਥਾਨ ਦੋਸਤਾਂ ਦਾ ਬੂਟ ਚੈੱਕ ਕਰਵਾ ਦੇ। ਇਹ ਚੈੱਕ ਕਰੋ ਮਾਸ਼ਾਅੱਲਾ ਜੀ ਜੀ ਭਾਈ, ਅਸਰ ਦਾ ਵੈਰ ਨੰਬਰ 5 ਦਾ ਰੇਟ ਲਾ। ਚਲੋ ਫਿਰ ਜੋਰਾ ਖੋਲ ਲਓ ਤੇ ਜੋਰਾ ਇੱਕ ਦਫ਼ਾ ਚੈੱਕ ਕਰਵਾ ਲਈਏ, ਫਿਰ ਰੇਟ ਵੀ ਇਕੱਠਾ ਲਵਾ ਲੈਣਾ। ਇਕੱਠੀਆਂ ਢੋਲੀਆਂ ਭਾਈ ਜਾਨ ਜਰਾ ਲੰਮੀਆਂ ਰੱਖ ਕੇ ਜੋਰਾ ਵੇਖਣਾ ਮਾਸ਼ਾਅੱਲਾ ਜੀ, ਅੱਜ ਦੀ ਵੀਡੀਓ ਦਾ ਟਾਪ ਕਲਾਸ ਜੋਰਾ। ਦੋਵੇਂ ਗਾਵਾਂ ਪਹਿਲਵਾਨ ਖੂਬਸੂਰਤ, ਵੱਛੀਆਂ ਵੀ ਚੈੱਕ ਕਰਨੀਆਂ ਮਾਸ਼ਾਅੱਲਾ ਜੀ, ਇੱਕ ਜਰਸੀ ਹੈ ਤੇ ਇੱਕ ਸੈਕਸੀਮਨ ਦੀ ਖੂਬਸੂਰਤ ਵੱਛੀ ਹੈ ਮਾਸ਼ਾਅੱਲਾ ਜੀ। ਭਾਈ ਲਵਾ ਜਰਾ ਚੱਕਰ, ਦੋਵਾਂ ਗਾਵਾਂ ਨੂੰ ਦੋਸਤਾਂ ਨੇ ਚੈੱਕ ਕਰ ਲੈਣਾ ਮਾਸ਼ਾਅੱਲਾ ਜੀ। ਲਿਬਾਸ ਵੀ ਚੰਗਾ ਕੀਤਾ, ਖੂਬਸੂਰਤ ਵੀ ਨੇ, ਨਫਾਸਤ ਵੀ ਹੈ। ਠੀਕ ਭਾਈ, ਵਾਪਸ ਲੈ ਗਿਆ ਲਵਾ ਚੱਕਰ। ਇਹ ਚੈੱਕ ਕਰੋ ਮਾਸ਼ਾਅੱਲਾ ਜੀ, ਤੇਰੇ ਵੀ ਦੋਸਤਾਂ ਨੇ ਵੇਖ ਲੈਣੇ ਨੇ, ਆਪੀ ਵੀ ਬੱਚੀਆਂ ਤੇ ਪਿੱਛੇ ਵੀ ਦੋਵਾਂ ਦੇ ਬੱਚੀਆਂ ਮਾਸ਼ਾਅੱਲਾ ਜੀ। ਭਾਈ ਲਵਾ ਪਰਤਾ, ਦੂਜੀ ਨੂੰ ਵੀ ਪਰਤਾ ਲਓ, ਚੱਕਰ ਲਵਾ ਲਓ ਵਾਪਸੀ ਤੋਂ। ਭਾਈ ਜਾਨ ਤੁਸੀਂ ਲੈ ਕੇ ਜਾਓ ਨਾ ਅੱਗੇ, ਭਾਈ ਤੁਸੀਂ ਖਿਲਾਰ ਕੇ ਰੱਖੋ। ਚਲੋ ਹੁਣ ਲਵਾ ਚੱਕਰ, ਇਹ ਚੈੱਕ ਕਰੋ ਮਾਸ਼ਾਅੱਲਾ ਜੀ। ਭਾਈ ਤੁਸੀਂ ਵੀ ਢੋਲ ਲਓ, ਕੋਈ ਗੱਲ ਨਹੀਂ, ਢੋਲ ਲਓ, ਲਦਾ ਲਦਾ ਵੀ ਤਸੱਲੀ ਕਰਵਾ ਦਿੱਤੀ ਦੋਸਤਾਂ ਨੂੰ। ਲਿਬਾਸ ਚੈੱਕ ਕਰੋ ਮਾਸ਼ਾਅੱਲਾ ਜੀ, ਪ੍ਰਿੰਟ ਦੀ ਸ਼ਾਈਨਿੰਗ ਦੋਵਾਂ ਗਾਵਾਂ ਦੀ ਮਾਸ਼ਾਅੱਲਾ ਜੀ ਬੜੀ ਹੈ ਜੀ। ਭਾਈ ਅਸਰ ਵੈਰ ਨੰਬਰ 4 ਸੀ ਤੇ 5 ਸੀ, ਲਾਓ ਦੋਵਾਂ ਦਾ ਰੇਟ। ਭਾਈ ਤੇ ਬੱਚੀਆਂ ਦਾ ਰੇਟ, ਬੱਚੀਆਂ ਇੱਕ ਵਾਰੀ ਵਾਰ ਦੀ ਸ਼ੋਕ ਕਰਾਇਆ ਬੱਚੀਆਂ ਦੋ, ਬੱਚੀਆਂ ਦੋਸਤਾਂ ਨੇ ਫਿਰ ਇੱਕ ਦਫ਼ਾ ਵੇਖ ਲੈਣੀਆਂ, ਖੁਦ ਵੀ ਬੱਚੀਆਂ ਨੇ ਤੇ ਪਿੱਛੇ ਵੀ ਬੱਚੀਆਂ ਨੇ। ਬੱਚੀਆਂ ਵੇਖੋ, ਚਿਹਰੇ ਦੀ ਖੂਬਸੂਰਤੀ ਦੋਵਾਂ ਦੀ ਵੇਖ ਲੈਣੀ ਮਾਸ਼ਾਅੱਲਾ ਜੀ ਬੱਚੀਆਂ ਦੀ। ਪ੍ਰਿੰਟ ਬੜੇ ਪਿਆਰੇ ਨੇ, ਹੈ ਵੀ ਨਸਲੀ ਨੇ। ਠੀਕ ਜੀ ਭਾਈ, ਅਸਰ ਦਾ ਲਾਓ ਜੀ ਜੋੜੇ ਦਾ ਰੇਟ। ਭਾਈ ਤੇ 8 ਲੱਖ ਰੁਪਈਆ ਦੋਵਾਂ ਬੱਚੀਆਂ ਦਾ, 8 ਲੱਖ ਦੋਵਾਂ ਦਾ, ਨੰਬਰ 4 ਤੇ ਨੰਬਰ 5 ਵਾਲੀ ਦਾ। ਤੇ ਜੇ ਕਿਸੇ ਦੋਸਤ ਲੈਦਾ ਲੈਦਾ ਲੈਣੀਆਂ ਉਹ ਫੋਨ ਤੇ ਕਰ ਲੈ। ਠੀਕ ਹੈ ਮਾਸ਼ਾਅੱਲਾ ਜੀ ਭਾਈ, ਲੈ ਗਿਆ ਜੀ ਅੱਗੇ ਵੈਰ ਨੰਬਰ 6। ਗੱਬਰ ਨੀ ਪਿਛਲੀ ਵੀਡੀਓ ਚ, ਇੱਕ ਮਹੀਨਾ ਤੇ 12-14 ਦਿਨ ਹੋ ਗਏ ਨੇ ਇਹਨੂੰ ਸੋਇਆ, ਵੱਛੀ ਪਿੱਛੇ ਵੱਛੀ ਇਹਦੀ ਮਰ ਗਈ ਹੈ। ਭਾਈ ਚੱਕਰ ਲਵਾਓ, ਲਿਬਾਸ ਦੋਸਤਾਂ ਨੂੰ ਵੇਖ ਲੈਣਾ ਮਾਸ਼ਾਅੱਲਾ ਜੀ, ਹਾਈਟ ਬੜੀ ਹੈ। ਹਾਂਜੀ ਗੁੱਲ ਵੇਖਣੇ ਨੇ ਮਾਸ਼ਾਅੱਲਾ ਜੀ, ਕਲਰ ਸਿਆਹ ਗੁੱਲ ਲੱਗੇ ਨੇ ਮਾਸ਼ਾਅੱਲਾ। ਲਿਬਾਸ ਵੀ ਦੋਸਤਾਂ ਨੇ ਵੇਖ ਲੈਣਾ, ਵੀ ਸਿਹਤਮੰਦ ਨੇ ਮਾਸ਼ਾਅੱਲਾ, ਪੁੱਠਾ ਦੋਸਤਾਂ ਨੇ ਚੈੱਕ ਕਰ ਲੈਣਾ। ਭਾਈ ਠੀਕ ਲਵਾਓ, ਚੱਕਰ ਲਵਾਓ, ਪ੍ਰਿੰਟ ਦੀ ਸ਼ਾਈਨਿੰਗ ਵੇਖ ਲੈਣੀ ਮਾਸ਼ਾਅੱਲਾ ਜੀ, ਚਿਹਰੇ ਦੀ ਖੂਬਸੂਰਤੀ ਦੋਸਤਾਂ ਨੂੰ ਚੈੱਕ ਕਰਵਾ ਦਿੰਦੇ ਹਾਂ। ਮੂੰਹ ਚ ਜਵਾਨ ਹੁਣ? ਹਾਂਜੀ ਜਵਾਨ। ਇੱਕ ਮਹੀਨਾ ਦੇ ਕੋਲ 12-14 ਦਿਨ ਹੋ ਗਏ ਸੁਬਾਹ ਦੂਸਰਾ ਸੂਈ, ਪਿੱਛੇ ਤੇ ਬੱਚੀ ਸੀ, ਬੱਚੀ ਮਰ ਗਈ। ਦੁੱਧ ਦੀ ਕੀ ਤਫਸੀਲ ਭਾਈ? 18 ਕਿਲੋ ਦੁੱਧ, 16 ਕਿਲੋ ਦੁੱਧ ਦੀ ਗਰੰਟੀ ਤੇ ਚਵਾਈ ਕਾਹਦੇ ਤੇ ਕਰਦੇ? ਦੋਵੇਂ ਟਾਈਮ ਭਾ ਰਹੇ ਤੇ ਜ਼ਿੰਦਾਬਾਦ ਮਾਸ਼ਾਅੱਲਾ ਜੀ। ਗੱਲ ਜਿਹੜੀ ਹੋਈ ਅੱਖ ਸਾਈ ਜਿਹੜੀ ਭਾਈ ਬੰਨੋ,
ਹਾਂਜੀ ਬਿਲਕੁਲ, ਪਿਛਲੀ ਵੀਡੀਓ 'ਚ ਵੀ ਸ਼ਾਮਿਲ ਕੀਤੀ ਸੀ ਮਾਸ਼ਾਅੱਲਾ ਜੀ। ਜੀ ਭਾਈ ਜੱਸਰ ਦੇ ਵੈਰ ਨੰਬਰ 6 ਦਾ ਰੇਟ ਲਾਓ ਭਾਈ ਤਾਂ ਜੀ, 3,90,000 ਰੁਪਈਆ। 3,90,000 ਮਾਸ਼ਾਅੱਲਾ ਜੀ। ਮਜ਼ੀਦ ਜਿਹੜੇ ਦੋਸਤ ਨੂੰ ਪਸੰਦ ਆਇਆ ਇਹਦੀ ਕਾਲ 'ਤੇ ਰਾਬਤਾ ਕਰ ਲਿਆ, ਮਜ਼ੀਦ ਪਿਆਰ ਮੁਹੱਬਤ ਹੋਈ ਇਹਦਾ। ਜੀ ਭਾਈ ਜੱਸਰ ਦੇ ਦੋਸਤਾਂ ਵਾਸਤੇ ਕੋਈ ਪੈਗਾਮ ਕੋ ਮੈਸੇਜ? ਤਾਂ ਜੀ ਕੋਈ ਗੱਲ ਦਿੱਕਤਾਂ ਹੀ ਹੋਈ ਉਹਦੀ ਮਾਂ ਦੇ ਰਸਤੇ। ਠੀਕ ਜੀ, ਸ਼ੌਕ ਅੱਛਾ ਕਰਵਾਇਆ। ਦੋਸਤਾਂ ਨੂੰ ਵੀਡੀਓ ਪਸੰਦ ਆਈ ਹੋਏ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਲਾਜ਼ਮੀ ਕਰਨਾ। ਜਲਦ ਚਾਹੁੰਦੇ ਹਾਂ। ਅੱਲਾ ਹਾਫਿਜ਼।